मारती रही जिदे करके माता जी नूं पिता जी नूं शीर सिंह दे परिवार नूं इह जिहड़ा अपना घर सी जद्दी घर उह छड्डना पिया। अज शहीद सिंह की शहादत 28-29 साल बीत चुके हैं पर अज तक किसी भी जथेबंदी ने हाले तक या श्रोमणी गुरुद्वारा प्रबंधक कमेटी ने इस परिवार की साथ नहीं ली। तो भाई दरबाग सिंह जी वो भाई राम सिंह मनियाला के बड़े नेड़ले साथी सन, हमेशा उन्होंने जथे में ही रेंदे सन, कौमी सेवावां हथियारबंद होकर निभाते सन, जातमां नूं सोधते सन, पिछे परिवार उत्ते भी जुल्म हुंदा रहा पर भाई साहब जी अपने अकीदे उत्ते अपने निशाने उत्ते पूरे दृढ़ रहे ते देशां विदेशां दे विच बस रहे। प्यारे खालसा जी वाहिगुरू जी का खालसा वाहिगुरू जी की फतह। सिख संघर्ष विच अनेकां सिंघां सिंघणियां ने जूझ के शहादतां दे जाम कीते। सो असीं पहुंचे हुए हां जिला तरन तारण दे पिंड झट्टा जी करियाला दे बिल्कुल नेड़े ये पिंड पैंदा आ पट्टी तहसील दे विच। इत्थों दे जिहड़े 7 दे करीब सिंघ शहीद हुए आ उहनां दा इतिहास असीं कवर करदे पए सी अते नाल वीडियो राही वी आप संगतां दी जिहड़ी सांझ आ शहीदां दे परिवारां दे नाल पवा रहे सी। असीं आप जी दी पहलां वीडियो दे विच जिहड़ी मुलाकात आ उह शहीद भाई खड़क सिंह दे परिवार दे नाल पवा चुके हां, शहीद भाई प्रगट सिंह दे परिवार दे नाल, अते इसे तरह शहीद भाई जसवीर सिंह जस्सा ते होर भी सिंघां दे नाल परिवारां दे नाल आप जी दी मुलाकात करवाईए। हुण असीं बैठे हुए हाँ अमर शहीद भाई दिलबाग सिंह उर्फ बागा उन्हां दे माता जी दे कोल। माता जी ने दसिया है कि भाई साहब जी दियां 5 भैणां सन, टोटल 8 भैण भरा सन, जिहदे विचों भाई साहब जी सब तों वड्डे सन। भाई साहब के 2 भरा होर सन अते 5 भैण सन। भाई साहब जी पढ़ाई करन तो बाद ते खेतीबाड़ी का जिहड़ा काम है वह करन लग पे ते फिर ट्रक ड्राइवरी करन लग पे। उस दौरान ही उन्हां दा जुझारू सिंघां दे नाल मेल मिलाप हुंदा आ। भाई साहब के पिंड दे सन उर्फ खाड़कू सिंह दरबारा सिंह जी, शहीद भाई दरबारा सिंह जी, उन्हां दे नाल मिल के भाई दिलबाग सिंह ने काफ़ी जिहड़ी कौम की सेवा आ ਉਹ ਕੀਤੀ, ਪੰਥ ਦੀ ਜਿਹੜੀ ਸੇਵਾ ਆ ਉਹ ਕੀਤੀ। ਆਖਰ ਇਸ ਤਰ੍ਹਾਂ ਸੇਵਾਵਾਂ ਕਰਦੇ ਹੋਏ ਭਾਈ ਸਾਹਿਬ ਜੀ 1992-93 ਦੇ ਕਰੀਬ, ਮਾਤਾ ਜੀ ਨੂੰ ਪੱਕੀ ਤਰੀਕ ਤਾਂ ਯਾਦ ਨਹੀਂ ਆ ਪਰ ਦੱਸਿਆ ਆ ਕਿ ਵਿਸਾਖ ਦਾ ਜਿਹੜਾ ਮਹੀਨਾ ਸੀ ਦੇਸੀ ਮਹੀਨਾ ਸੀ ਅਤੇ 1992-93 ਦੇ ਵਿੱਚ ਪਿੰਡ ਮਨਿਆਲਾ ਇਹ ਪੱਟੀ ਦੇ ਨੇੜੇ ਪੈਂਦਾ ਆ ਉੱਥੇ ਇੱਕ ਪੁਲਿਸ ਮੁਕਾਬਲੇ ਦੇ ਵਿੱਚ, ਅਸਲੀ ਪੁਲਿਸ ਮੁਕਾਬਲੇ ਦੇ ਵਿੱਚ ਭਾਈ ਸਾਹਿਬ ਜੀ CRP ਅਤੇ ਪੁਲਿਸ ਦੇ ਨਾਲ ਜੂਝਦੇ ਹੋਏ ਸ਼ਹਾਦਤ ਦਾ ਜਾਮ ਪੀ ਕੇ। ਭਾਈ ਸਾਹਿਬ ਉਹਨਾਂ ਦੇ ਨਾਲ ਹੋਰ ਵੀ ਕਾਫੀ ਸਿੰਘ ਸਨ ਜਿਹੜੇ ਘੇਰਾ ਤੋੜ ਕੇ ਨਿਕਲ ਗਏ ਸਨ। ਭਾਈ ਸਾਹਿਬ ਨੇ ਆਪਣੇ ਸਾਥੀਆਂ ਨੂੰ ਕੱਢ ਦਿੱਤਾ ਇਸ ਘੇਰੇ ਦੇ ਵਿੱਚੋਂ ਸਹੀ ਸਲਾਮਤ, ਪਰ ਆਪ ਆਖਰੀ ਦਮ ਤੱਕ ਅਤੇ ਆਖਰੀ ਗੋਲੀ ਤੱਕ ਜੂਝਦੇ ਰਹੇ। ਮਾਤਾ ਜੀ ਨੇ ਦੱਸਿਆ ਆ ਕਿ ਜਦੋਂ ਭਾਈ ਦਿਲਬਾਗ ਸਿੰਘ ਜੀ ਸੰਘਰਸ਼ ਦੇ ਵਿੱਚ ਜੂਝ ਰਹੇ ਸਨ, ਘਰੋਂ ਭਗੌੜੇ ਹੋ ਗਏ ਸਨ, ਰੁਪੋਸ਼ ਹੋ ਗਏ ਸਨ, ਤਾਂ ਪੁਲਿਸ ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਕਾਫੀ ਤੰਗ ਪਰੇਸ਼ਾਨ ਆ ਉਹ ਕਰਦੀ ਰਹੀ। ਪੁਲਿਸ ਘਰੇ ਗੇੜੇ ਮਾਰਦੀ ਰਹੀ ਜਿਹਦੇ ਕਰਕੇ ਮਾਤਾ ਜੀ ਨੂੰ ਪਿਤਾ ਜੀ ਨੂੰ ਸ਼ਹੀਦ ਸਿੰਘ ਦੇ ਪਰਿਵਾਰ ਨੂੰ ਇਹ ਜਿਹੜਾ ਆਪਣਾ ਘਰ ਸੀ ਜੱਦੀ ਘਰ ਉਹ ਛੱਡਣਾ ਪਿਆ ਅਤੇ ਪੁਲਿਸ ਦੇ ਜ਼ੁਲਮ ਤੋਂ ਤੰਗ ਆ ਕੇ ਪਰਿਵਾਰ ਜਿਹੜਾ ਆ ਉਹ 3 ਮਹੀਨਿਆਂ ਲਈ ਅੰਮ੍ਰਿਤਸਰ 3 ਸਾਲਾਂ ਦੇ ਲਈ ਅੰਮ੍ਰਿਤਸਰ ਚਲਾ ਗਿਆ। ਪਿੱਛੋਂ ਜਿਹੜੀ ਪੈਲੀ ਆ ਉਹ ਵੀ ਪਰਿਵਾਰ ਨਹੀਂ ਵਾ ਸਕਿਆ, ਪੁਲਿਸ ਦਾ ਜਿਹੜਾ ਕਹਿਰ ਸੀ ਉਹ ਬੜਾ ਸਿਖਰਾਂ ਦੇ ਉੱਤੇ ਸੀ। ਸੋ ਅਸੀਂ ਸੰਗਤ ਨੂੰ ਦੱਸਣਾ ਚਾਹਾਂਗੇ ਕਿ ਇਹਨਾਂ ਪਰਿਵਾਰਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਆ, ਬੜੀਆਂ ਵੱਡੀਆਂ ਸ਼ਹਾਦਤਾਂ ਆ, ਪਰ ਪਤਾ ਨਹੀਂ ਕਿਉਂ ਇਹਨਾਂ ਪਰਿਵਾਰਾਂ ਨੂੰ ਕੌਮ ਨੇ ਅਣਗੋਲੀਆਂ ਕਰ ਦਿੱਤਾ। ਅੱਜ ਸ਼ਹੀਦ ਸਿੰਘ ਦੀ ਸ਼ਹਾਦਤ ਨੂੰ 28-29-30 ਸਾਲ ਬੀਤ ਚੁੱਕੇ ਨੇ ਪਰ ਅੱਜ ਤੱਕ ਕਿਸੇ ਵੀ ਜਥੇਬੰਦੀ ਨੇ ਹਾਲੇ ਤੱਕ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਪਰਿਵਾਰ ਦੀ ਸਾਥ ਨਹੀਂ ਲਈ। ਸੋ ਪਰਿਵਾਰ ਦਾ ਨੰਬਰ ਆ 96533-25573। ਆਪ ਜੀ ਸਿੱਧੇ ਤੌਰ 'ਤੇ ਇਸ ਪਰਿਵਾਰ ਦੇ ਨਾਲ ਜਿਹੜਾ ਸੰਪਰਕ ਆ ਉਹ ਕਰ ਸਕਦੇ ਹੋ, ਸ਼ਹੀਦ ਸਿੰਘ ਬਾਰੇ ਜਾਣਕਾਰੀ ਲੈ ਸਕਦੇ ਹੋ। ਜੇ ਕਿਸੇ ਨੇ ਮਾਇਕੀ ਤੌਰ 'ਤੇ ਸਹਾਇਤਾ ਕਰਨੀ ਹੋਵੇ ਤਾਂ ਇਸ ਪਰਿਵਾਰ ਨੂੰ ਤੁਸੀਂ ਪਿੰਡ ਛੱਟਾ ਦੇ ਵਿੱਚ ਮਿਲ ਸਕਦੇ ਹੋ।
दस चुके हैं पहला ही कि तहसील पट्टी दे विच करियाला दे नेड़े ये जिहड़ा पिंड आ ये पैंदा है। इस पिंड दे काफ़ी सारे जिहड़े सिंघ आ ओह शहीद हुए आ। ते माता जी जदों अपने सिंघ शहीद हो गए सी ते तुहाडे पुत्तर जी ते फिर तुहानू किवें पता लगा कि इह भाणा उधर वापर चुका आ? अच्छा जी माता जी ने दसिया कि जिहड़े जुझारू भाई राम सिंह जी मनियाला सन वह बड़े नामवर जुझारू सिंह सन ਅਤੇ ਉਹ ਕਿਤੇ ਵੀ ਐਕਸ਼ਨ ਕਰਦੇ ਸਨ ਜਾਂ ਉਹਨਾਂ ਦਾ ਕਿਤੇ ਵੀ ਪੁਲਿਸ ਦੇ ਨਾਲ ਮੁਕਾਬਲਾ ਹੁੰਦਾ ਸੀ ਤਾਂ ਆਸੇ ਪਾਸੇ ਏ ਸੀ ਦੀ ਭਿਣਕ ਪੈ ਜਾਂਦੀ ਸੀ, ਰੌਲਾ ਪੈ ਜਾਂਦਾ ਹੁੰਦਾ ਸੀ। ਅਤੇ ਭਾਈ ਦਲਵਾਗ ਸਿੰਘ ਜੀ ਉਹ ਭਾਈ ਰਾਮ ਸਿੰਘ ਮਨਿਆਲਾ ਦੇ ਬੜੇ ਨੇੜਲੇ ਸਾਥੀ ਸਨ, ਹਮੇਸ਼ਾ ਉਹਨਾਂ ਦੇ ਜੱਥੇ ਵਿੱਚ ਹੀ ਰਹਿੰਦੇ ਸਨ, ਕੌਮੀ ਸੇਵਾਵਾਂ ਹਥਿਆਰਬੰਦ ਹੋ ਕੇ ਨਿਭਾਉਂਦੇ ਸਨ, ਜ਼ਾਲਮਾਂ ਨੂੰ ਸੋਧਦੇ ਸਨ। ਪਿੱਛੇ ਪਰਿਵਾਰ ਉੱਤੇ ਵੀ ਜ਼ੁਲਮ ਹੁੰਦਾ ਰਿਹਾ ਪਰ ਭਾਈ ਸਾਹਿਬ ਜੀ ਆਪਣੇ ਅਕੀਦੇ ਉੱਤੇ ਆਪਣੇ ਨਿਸ਼ਾਨੇ ਉੱਤੇ ਪੂਰੇ ਦ੍ਰਿੜ ਰਹੇ ਅਤੇ ਕੌਮ ਦੀਆਂ ਸੇਵਾਵਾਂ ਨਿਭਾਉਂਦੇ ਰਹੇ। ਸ਼ਹੀਦ ਸਿੰਘ ਦੇ ਪਿਤਾ ਜੀ ਅੱਜ ਤੋਂ 4 ਸਾਲ ਪਹਿਲਾਂ 2016 ਦੇ ਕਰੀਬ ਉਹ ਚੜ੍ਹਾਈ ਕਰ ਚੁੱਕੇ ਹੋਏ ਨੇ ਅਤੇ ਅੱਜ ਅਸੀਂ 8 ਅਕਤੂਬਰ ਨੂੰ 2020 ਨੂੰ ਇਸ ਪਰਿਵਾਰ ਦੇ ਕੋਲ ਪਹੁੰਚੇ ਹਾਂ। ਸ਼ਹੀਦ ਸਿੰਘ ਦਾ ਜਿਹੜਾ ਇਤਿਹਾਸ ਹੈ ਉਹ ਮਾਤਾ ਜੀ ਦੇ ਕੋਲੋਂ ਪੁੱਛ ਕੇ ਪਰਿਵਾਰ ਬਾਰੇ ਸਾਰੀ ਜਾਣਕਾਰੀ ਉਹ ਅਸੀਂ ਇਕੱਤਰ ਕੀਤੀ ਹੈ ਅਤੇ ਛੇਤੀ ਹੀ ਖਾਲਸਾ ਫਤਿਹਨਾਮਾ ਮੈਗਜ਼ੀਨ ਦੇ ਵਿੱਚ ਅਤੇ ਤਵਾ ਜੀ ਸ਼ਹੀਦੇ ਖਾਲਿਸਤਾਨ ਕਿਤਾਬ ਦੇ ਵਿੱਚ ਭਾਈ ਦਲਬਾਗ ਸਿੰਘ ਜੀ ਦੀ ਸਮੁੱਚੀ ਜੀਵਨੀ ਅਸੀਂ ਛਾਪਾਂਗੇ, ਆਪ ਸੰਗਤਾਂ ਉੱਥੋਂ ਵੀ ਪੜ੍ਹ ਸਕਦੇ ਹੋ। ਸੋ ਇੱਥੇ ਹੀ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।